ਆਵਾਜ਼ ਕੌਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਅੱਜ ਅਸੀਂ EVM ਮਸ਼ੀਨ ਦੇ ਬਾਰੇ ਜਿਹੜੇ ਲੋਕਾਂ ਦੇ ਵਿਚਾਰ ਆ ਉਹ ਜਾਣਾਂਗੇ, ਜਿਵੇਂ ਕਿ ਅਕਸਰ EVM ਮਸ਼ੀਨ ਦਾ ਵਿਰੋਧ ਹੋ ਰਿਹਾ ਹੈ ਕਿ ਇਹਦੇ ਨਾਲ ਇਹ ਕੰਮ ਪਾਰਦਰਸ਼ੀ ਨਹੀਂ ਹੈਗਾ। ਸਾਰੇ ਲੋਕਾਂ ਦੁਆਰਾ ਮੰਗ ਕੀਤੀ ਜਾ ਰਹੀ ਕਿ ਬੈਲਟ ਪੇਪਰ ਨਾਲ ਵੋਟਿੰਗ ਹੋਣੀ ਚਾਹੀਦੀ ਹੈ ਕਿਉਂਕਿ ਕੰਮ ਪਾਰਦਰਸ਼ੀ ਮੰਨਿਆ ਜਾਂਦਾ। ਇਸ ਬਾਰੇ ਲੋਕਾਂ ਦੇ ਕੀ ਵਿਊ ਨੇ ਅਸੀਂ ਅੱਜ ਜਾਣਾਂਗੇ। ਜਿਹੜਾ EVM ਮਸ਼ੀਨ ਦਾ ਵਿਰੋਧ ਹੋ ਰਿਹਾ ਹੈ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਕੀ ਵਿਚਾਰ ਨੇ? ਸਾਡੇ ਤਾਂ ਵਿਚਾਰ ਇਹੀ ਨਹੀਂ, ਜਿਹੜੇ ਮਤਲਬ ਕਿ ਅੱਜ ਕੱਲ੍ਹ ਵਿਕਸਿਤ ਦੇਸ਼ ਨੇ ਉਹ ਵੀ ਮਤਲਬ ਕਿ EVM ਮਸ਼ੀਨਾਂ 'ਤੇ ਮਤਲਬ ਕਿ ਉਹ ਵੀ ਯਕੀਨ ਨਹੀਂ ਕਰਦੇ। ਉਹ ਵੀ ਕਹਿੰਦੇ ਵੀ ਜਿਹੜੀ ਇਹ ਵੋਟਿੰਗ ਹੈ ਕਹਿੰਦੇ ਇਹ ਬੈਲਟ ਪੇਪਰ ਨਾਲ ਹੀ ਹੋਣੀ ਚਾਹੀਦੀ ਹੈ। ਜਿਹੜਾ ਆਪਣਾ ਦੇਸ਼ ਹੈ ਮਤਲਬ ਕਿ ਇਹ ਤਾਂ ਉਹ ਦੇਸ਼ਾਂ ਤੋਂ ਬਹੁਤ ਪਿੱਛੇ ਹੈ, ਵੀ ਮਤਲਬ ਕਿ ਅਜੇ ਤਾਂ ਵਿਕਾਸ ਕਰਕੇ ਮਤਲਬ ਪਛੜਿਆ ਹੋਇਆ ਦੇਸ਼ ਹੈ, ਅਜੇ ਬਹੁਤ ਜ਼ਿਆਦਾ ਪਿੱਛੇ ਹੈ, ਵੀ ਆਪਣੇ ਤਾਂ ਮਤਲਬ ਕਿ ਜਿਹੜਾ ਘਪਲਾ ਹੋ ਹੀ ਸਕਦਾ ਹੈ। ਕਈ ਵਾਰ ਮਤਲਬ ਕਿ ਇੰਜੀਨੀਅਰਾਂ ਨੇ ਵੀ ਇਹ ਗੱਲ ਕਹੀ ਹੈ, ਜਦੋਂ ਵੀ ਮਤਲਬ ਕਿ ਜੀ ਉਹ ਬਟਨ ਦੱਬਦੇ ਸੀਗੇ EVM ਮਸ਼ੀਨ ਦਾ ਤਾਂ ਜਿਹੜੀਆਂ ਉਹ ਵੋਟਾਂ ਸੀ ਉਹ ਇੱਕ ਪਾਰਟੀ ਨੂੰ ਜਾ ਰਹੀਆਂ ਸੀ, ਇਸ ਕਰਕੇ ਮਤਲਬ ਕਿ ਅਸੀਂ EVM ਮਤਲਬ ਕਿ ਜਿਹੜੀਆਂ ਵੋਟਾਂ ਪੈਂਦੀਆਂ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਕਿਸੇ ਵੀ ਸੂਬੇ ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਹੁੰਦੇ ਆ ਜਾਂ 2024 ਦੇ ਵਿੱਚ ਜਿਹੜੇ ਲੋਕ ਸਭਾ ਇਲੈਕਸ਼ਨ ਹੋਣ ਜਾ ਰਹੇ ਆ, ਸਾਰੀਆਂ ਰਾਜਨੀਤਿਕ ਪਾਰਟੀਆਂ ਅਤੇ ਕਿਸਾਨ ਜਿਹੜੇ ਭਰਾ ਅੰਦੋਲਨ ਕਰ ਰਹੇ ਦਿੱਲੀ ਦੇ ਵਿੱਚ ਖੇਤੀਬਾੜੀ ਕਾਨੂੰਨਾਂ ਦੇ ਵਿਰੁੱਧ, ਉਹਨਾਂ ਦੀ ਸਰਜੋਰ ਮੰਗ ਇਹੀ ਹੈ ਕਿ ਜਿਹੜੀਆਂ EVM ਮਸ਼ੀਨਾਂ ਹੈ ਉਹ ਬੈਨ ਹੋਣੀ ਚਾਹੀਦੀ ਹੈ, ਉਹਨਾਂ ਦੀ ਵਰਤੋਂ ਨਹੀਂ ਹੋਣੀ ਚਾਹੀਦੀ ਤਾਂ ਕਿ ਬੈਲਟ ਪੇਪਰ ਰਾਹੀਂ ਚੋਣਾਂ ਹੋਣੀਆਂ ਚਾਹੀਦੀਆਂ। ਇਹਦੇ ਪਿੱਛੇ ਕੀ ਲੌਜਿਕ ਦਿੰਦੀਆਂ ਨੇ ਕਿਸਾਨ ਅੰਦੋਲਨ ਵਾਲੇ ਜਿਹੜੇ ਧਰਨਾ ਕਰ ਰਹੀ ਹੈ ਜਾਂ ਦੂਜੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਦੇ ਦੋਸ਼ ਆ, ਉਹਨਾਂ ਦਾ ਇਹ ਮੰਨਣਾ ਹੈ ਕਿ ਜਿਹੜੀ ਪਾਰਟੀ ਹੈ ਸੱਤਾਧਾਰੀ ਪਾਰਟੀ ਹੈ ਕਿਸੇ ਵੀ ਵਿਧਾਨ ਸਭਾ ਖੇਤਰ ਦੇ ਵਿੱਚ ਜਾਂ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਉਹ ਆਪਦੀ ਮਤਲਬ ਪੁਲਿਸ ਪ੍ਰਸ਼ਾਸਨ ਦਾ ਜਾਂ ਸੱਤਾਧਾਰੀ ਆਪਣੀ ਸ਼ਕਤੀ ਦਾ ਪ੍ਰਯੋਗ ਕਰਕੇ ਲੋਕਤੰਤਰ ਜਿਹੜਾ ਘਾਣ ਕਰਦੀ ਹੈ। ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ। ਕਈ ਦਫ਼ਾ ਇਹ ਗੱਲ ਹੁੰਦੀ ਹੈ ਕਿ EVM ਜਿਹੜੀਆਂ ਮਸ਼ੀਨਾਂ ਹੈ ਉਹਦੇ ਵਿੱਚ ਜਿਹੜੀ ਵੋਟਿੰਗ ਹੈ ਜਿਹੜੀਆਂ ਘੱਟ ਮਤਲਬ ਕਿ ਸੀਟਾਂ 'ਤੇ ਵੋਟਾਂ ਚੋਣਾਂ ਲੜਦੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਦੀ ਜਿਹੜੀ ਵੋਟ ਹੈ ਜਦੋਂ ਵੀ ਕੋਈ ਕੈਂਡੀਡੇਟ ਉਹਨਾਂ ਨੂੰ ਵੋਟ ਪਾਉਣ ਜਾਂਦਾ ਹੈ, ਉਮੀਦਵਾਰ ਵੋਟ ਪਾਉਣ ਜਾਂਦਾ ਹੈ, ਤਾਂ ਉਹਨਾਂ ਦੀ ਵੋਟ ਐਟੋਮੈਟਿਕ ਜਿਹੜੀ ਇੰਡੀਆ ਦੇ ਵਿੱਚ ਸੱਤਾਧਾਰੀ ਪਾਰਟੀ ਹੈ ਉਹਨੂੰ ਪੋਲ ਹੋ ਜਾਂਦੀ ਹੈ। ਅਤੇ ਕਾਫ਼ੀ ਦਫ਼ਾ ਦੇ ਉੱਪਰ ਜਿਹੜੇ ਇੰਜੀਨੀਅਰ ਹੈ ਉਹਨਾਂ ਨੇ ਵੀਡੀਓ ਬਣਾ ਕੇ EVM ਨੂੰ ਹੈਂਗ ਕਰਨ ਦਾ ਮੁੱਦਾ ਵੀ ਉਠਾਇਆ ਔਰ ਦਿਖਾਇਆ ਲੋਕਾਂ ਦੇ ਅੱਖੀਂ, ਦੇਖਿਆ ਲੋਕਾਂ ਦਾ ਦ੍ਰਿਸ਼ ਹੈ ਇਹ, ਤਾਂ ਕਰਕੇ ਲੋਕਾਂ ਦੀ ਮੰਗ ਹੈ ਕਿ ਜਿਹੜੀ EVM ਮਸ਼ੀਨ ਹੈ ਉਹਨਾਂ ਦੀ ਜਗ੍ਹਾ 'ਤੇ ਬੈਲਟ ਪੇਪਰਾਂ ਨਾਲ ਚੋਣ ਹੋ ਜਾਵੇ ਤਾਂ ਕਿ ਅਸੀਂ ਆਪਣੇ ਦੇਸ਼ ਦੇ ਭਾਰਤ ਦੇ ਲੋਕਤੰਤਰ ਨੂੰ ਕਾਇਮ ਰੱਖ ਸਕੀਏ। ਧੰਨਵਾਦ। ਜੋ ਚੁਣਾਵ EVM ਦੇ ਜਾਰੀ ਹੋ ਰਹੇ ਹੈ ਇਹ ਪਹਿਲੇ ਤੋਂ ਜਿਸੇ ਹਮੇ ਮਾਲੂਮ ਹੀ ਨਹੀਂ ਵੀ ਕੈਸੇ ਕਿਆ ਕਰਨਾ ਹੈ ਕਿਆ ਨਹੀਂ, ਉਸਦਾ ਵਿਰੋਧ ਹੋਣਾ ਹੀ ਚਾਹੀਦਾ, ਜੋ ਹਮੇ ਨਹੀਂ ਮਾਲੂਮ, ਮੁਝੇ ਨਹੀਂ ਪਤਾ ਵੀ ਮੈਂ ਵੋਟ ਕਿਸ ਨੂੰ ਪਾਈ, ਮੈਨੇ ਬਟਨ ਦਬਾ ਦਿਆ ਔਰ ਕੋਈ ਕੁਛ ਨਹੀਂ ਉਸਮੇ, ਇਸੇ ਕਰਕੇ ਹਮ ਬੈਲਟ ਪੇਪਰ ਕੇ ਚੁਣਾਵ ਕੇ ਲੀਏ ਪੱਖ ਮੇ ਹੈ, ਤਾਂ ਜੋ ਪਬਲਿਕ ਨੂੰ ਵੀ ਹਮੇ ਵੀ ਜੋ ਵੋਟ ਦੇ ਰਹੇ ਹਮੇ ਵੀ ਮਾਲੂਮ ਲੱਗੇ ਵੀ ਹਾਂ ਹਮ ਸਪਸ਼ਟ ਹੈ, ਹਮਨੇ ਇਸਕੋ ਵੋਟ ਦੀ ਹੈ। ਮਤਲਬ ਆਪ ਹੀ EVM ਮਸ਼ੀਨ ਕਾ ਵਿਰੋਧ ਕਰ? ਹਾਂ, ਡਟ ਕੇ ਵਿਰੋਧ ਕਰਦੇ ਹਾਂ। ਹਮਾਰੀ ਜਿਤਨੀ ਵੀ ਟੀਮ ਹੈ, ਹਮ ਜਿਤਨੇ ਵੀ ਗਰੁੱਪ ਮੈਂ ਸਭ, ਹਰੇਕ ਕੋਈ ਵੀ ਹੈ ਹਰ ਕੋਈ ਇਸਕਾ ਵਿਰੋਧ ਕਰ ਰਿਹਾ ਹੈ। ਸਿਰਫ BJP ਕਿਉਂ ਨਹੀਂ ਕਰ ਰਹੀ? ਅਰੇ ਉਨਕਾ ਤਾਂ ਫਿਰ ਵਹੀ ਹੈ ਨਾ, ਉਨਕਾ ਤਾਂ ਸਭ ਕੁਛ ਵਹੀ ਹੈ, ਉਸੀ ਕੇ ਕਾਰਨ ਉਹ ਸਰਕਾਰ ਬਣਾ ਰਹੇ, ਇਸ ਲਈ ਉਹ ਵਿਰੋਧ ਨਹੀਂ ਕਰ ਰਹੇ। ਠੀਕ, ਬੈਲਟ ਪੇਪਰ ਕੇ ਸਾਥ ਹੋਣੀ ਚਾਹੀਏ ਕਿਉਂਕਿ ਜੋ ਘਪਲੇਬਾਜ਼ੀ ਕਾ ਜੋ ਇਸ਼ੂ ਹੈ ਬਹੁਤ ਜ਼ਿਆਦਾ ਹੋ ਰਹਾ ਹੈ, ਅਬ ਜੋ ਬੈਲਟ ਪੇਪਰ ਹੈ ਉਸਕਾ ਕਾਮ ਪਾਰਦਰਸ਼ੀ ਹੋਤਾ ਹੈ, ਉਸਸੇ ਹਮੇ ਪਤਾ ਚਲ ਜਾਏਗਾ ਕਿ ਜੋ ਸਰਕਾਰ ਕੋ ਬਹੁਮਤ ਮਿਲੀ ਹੈ ਉਹ ਸੱਚ ਮੇਂ ਉਸਕੀ ਹੱਕਦਾਰ ਥੀ, ਇਸ ਲਈ ਹਮ EVM ਕਾ ਡਟ ਕੇ ਵਿਰੋਧ ਕਰਤੇ ਹੈ। ਅਤੇ ਅਸੀਂ ਚੋਣ ਕਮਿਸ਼ਨਰ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਜਿਹੜੀਆਂ EVM ਮਸ਼ੀਨ ਰਾਹੀਂ ਵੋਟਾਂ ਨਹੀਂ ਹੋਣੀਆਂ ਚਾਹੀਦੀਆਂ, ਚੋਣਾਂ ਬੈਲਟ ਪੇਪਰ ਰਾਹੀਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਜਿਹੜੀਆਂ EVM ਮਸ਼ੀਨ ਰਾਹੀਂ ਵੋਟਾਂ ਹੁੰਦੀਆਂ ਨੇਗੀਆਂ ਉਹ ਹੋਣੀਆਂ ਨਹੀਂ ਚਾਹੀਦੀਆਂ, ਕਿਉਂਕਿ ਉਹ ਵੋਟਾਂ ਜਦੋਂ ਅਸੀਂ ਪਾ ਦਿੰਦੇ ਹਾਂ ਅਤੇ ਉਹ ਜਦੋਂ ਅਸੀਂ ਕਿਸੇ ਮੰਤਰੀ ਲਈ ਪਾਉਣੇ ਹੈ ਉਹ ਕਈ ਵਾਰ ਮਸ਼ੀਨ 'ਚੋਂ ਇੱਦਾਂ ਵੀ ਵੋਟਾਂ ਕਿਸੇ ਹੋਰ ਮੰਤਰੀ ਨੂੰ ਵੀ ਵੋਟ ਹੋ ਜਾਂਦੀ ਹੈ, ਇਸ ਕਰਕੇ ਸਾਨੂੰ ਮੀਨਸ ਕਿ ਬੈਲਟ ਰਾਹੀਂ ਵੋਟਾਂ ਪਾਉਣੀਆਂ ਚਾਹੀਦੀਆਂ ਨੇ। EVM ਮਸ਼ੀਨ ਦਾ ਅਸੀਂ ਵਿਰੋਧ ਕਰਦੇ ਹਾਂ, ਸਾਨੂੰ ਉੱਥੇ ਵੋਟਾਂ ਨਹੀਂ ਪਾਉਣੀਆਂ ਚਾਹੀਦੀਆਂ। ਵਿਚਾਰ ਤਾਂ ਹੀ ਜੋ ਆਪਾਂ ਕਹਿ ਸਕਦੇ ਜਿਹੜੀ EVM ਮਸ਼ੀਨਾਂ ਦੀ ਵੋਟਿੰਗ ਹੈ ਇਹ 'ਤੇ ਕਿਸੇ ਨੂੰ ਵੀ ਕੋਈ ਤਵਾਰ ਹੀ ਨਹੀਂ ਹੈਗਾ, ਕਿਉਂ ਮਸ਼ੀਨਾਂ ਦੇ 'ਚ ਗੜਬੜਾਂ ਹੁੰਦੀਆਂ ਨੇ ਅਤੇ ਵੋਟਿੰਗ ਲੋਕ ਰਾਜ ਦੇ ਵਿੱਚ ਘਾਣ ਹੋ ਰਿਹਾ, ਲੋਕਾਂ ਨੂੰ ਤਸੱਲੀ ਹੁੰਦੀ ਅਸੀਂ ਵੋਟ ਪਾਈਏ ਤਾਂ ਭੁਗਤੀ ਕਿੱਧਰ ਜਾਣੀ ਹੈ ਲੋਕਾਂ ਦੇ ਸਿਰ 'ਤੇ, ਅਤੇ ਜਿਹੜੇ ਹੁਣ ਵੱਡੇ ਲੈਵਲ 'ਤੇ ਚੋਣਾਂ ਹੁੰਦੀਆਂ ਨੇ ਜੀ, ਛੋਟੇ ਲੈਵਲ 'ਤੇ ਚੋਣਾਂ ਤਾਂ ਚਲੋ ਕੋਈ ਇੱਦਾਂ ਉਹ ਤਾਂ ਕਿ ਲੋਕਾਂ ਦਾ EVM 'ਤੇ ਯਕੀਨ ਬਣਿਆ ਰਹੇ, ਤਾਂ ਕਰਕੇ ਗੌਰਮੈਂਟ ਨੂੰ ਕੋਈ ਛੇੜਛਾੜ ਨਹੀਂ ਹੁੰਦੀ ਹੈ। ਵੱਡੀਆਂ ਚੋਣਾਂ ਦੇ ਵਿੱਚ ਇਹਨਾਂ ਦੀ EVM ਦੀ ਵੱਡੇ ਗਲਤ ਵਰਤੋਂ ਕੀਤੀ ਜਾਂਦੀ ਹੈ, ਕੋਈ ਵੋਟ ਆਪਾਂ ਕਿਸੇ ਨੂੰ ਪਾਉਣਾ ਭੋਤ ਤੋਂ ਕਿਸੇ ਵਿਸ਼ੇਸ਼ ਪਾਰਟੀ ਨੂੰ ਦਿੰਦੀ ਹੈ, ਸੋ ਇਸ ਕਰਕੇ ਅਸੀਂ EVM ਦਾ ਡਟ ਕੇ ਵਿਰੋਧ ਕਰਦੇ ਹਾਂ। EVM ਹਿੰਦੁਸਤਾਨ ਵਿੱਚ ਪੈਰ ਮੰਨਦੇ ਹਾਂ।